गल करांगे एसजीपीसी दे वालों लेके एक वड्डे फैसले दी। दरअसल गुरबाणी प्रसारण नु लेके एसजीपीसी दे वालों एक वड्डा फैसला लिया गया है। इस वेले दी वड्डी खबर आ रही है, ब्रेकिंग न्यूज है, एसजीपीसी दे वालों लिया गए वड्डे फैसले दे नाल जुड़ी हुई है इस वेले दी वड्डी खबर। 24 जुलाई नु एसजीपीसी यूट्यूब चैनल लॉन्च करन जा रही है। एडवोकेट अरजिंदर सिंह तामी ने इस बारे खुद जानकारी दी। सचखंड श्री हरिमंदर साहिब अमृतसर इस चैनल का नाम रखा जाएगा। एसजीपीसी दे कोल ही गुरबाणी दे सारे राइट्स होणगे, ब्रॉडकास्टिंग दे राइट्स होणगे, गुरबाणी प्रसारण दे राइट्स जोड़े हुण एसजीपीसी दे कोल होणगे। एडवोकेट रजिंदर सिंह धामी ने दस्सिया कि असीं केंद्रीय सूचना मंत्री तो मुलाकात का भी समां मंगिया, सैटेलाइट चैनल की प्रक्रिया भी जल्द शुरू हो जाएगी। सियासी रोटियां सेकन दे लई एक्ट दे विच सोध भी की गई है। अज असीं जिहड़ा इत्थे यूट्यूब लॉन्च करना 24 तरीक तो अमृत वेले जिहड़ा आ उह साडा चैनल जिहदा नाम रखिया गया सचखंड श्री हरिमंदर साहब अमृतसर, ते जिहड़ा श्रोमणी गुरद्वारा प्रबंधक कमेटी का लोगो आ उहदे थले SGPC क्योंकि उहदे विच पंजाबी च लिखिया आ, उह मोटे अक्षरां विच लिखिया जाऊगा तां कि लोकां नूं इह पहचान हो जाए कि श्रोमणी गुरद्वारा प्रबंधक कमेटी का चैनल आ। अज असी यह भी वादा किया कि असी ये छेती सारी प्रक्रिया पूरी करांगे क्योंकि थोड़ा समा लग जाऊगा। असी कल ही एक ईमेल भी ब्रॉडकास्टिंग मिनिस्ट्री नूं भेज दिती आ, ते अज असी एक एप्लीकेशन लिख के उन्हां नूं परसनल तौर पर ब्रॉडकास्टिंग मिनिस्टर ऑनरेबल उन्हां नूं अप्रोच करांगे कि सानूं एक 5 मैंबरी जिहड़ी ऑलरेडी सब कमेटी बनी आ उन्हां नूं मिलण दा मौका दिता जाए तां कि तुहाडे ध्यान दे विच सारी लिया दिती जाए। सचखंड श्री हरिमंदर साहब तो गुरबाणी कीर्तन प्रसारण के समुचे हक हकूक श्रोमणी गुरद्वारा प्रबंधक कमेटी अमृतसर पास ही सुरक्षित रखे जाएंगे। सारे हक हकूक श्रोमणी कमेटी के कोल होंगे, किसी का वो कोई एकाधिकार नहीं होगा। वैब यूट्यूब चैनल और सोशल मीडिया प्लेटफार्मा से गुरबाणी प्रसारण के अधिकार श्रोमणी गुरद्वारा प्रबंधक कमेटी के पास ही रखे जान, ये इन्हां दी सिफारशां ते असीं ये मंजूर कर ली आ कि श्रोमणी कमेटी के पास ही रखे जाएंगे। किसी होर चैनल वैबसाइट सोशल मीडिया उत्ते गुरबाणी प्रसारण नूं अपने तौर पर ही रीडायरेक्ट रीस्ट्रीम डाउनलोड या अपलोड करन दे अधिकार नहीं होणगे। तां किसी होर वैबसाइट दे कोल इस तरह के राइट्स नहीं होणगे, सिर्फ SGPC दे कोल होणगे। परम साडे नाल साडे सहयोगी जुड़ चुके ने। परम, एडवोकेट हरजिंदर सिंह धामी नूं असीं सुणिया, उन्होंने कहा कि चैनल जो है लॉन्च हो जाएगा 24 जुलाई नूं लॉन्चिंग हो जाएगी, लेकिन शुरू होने दे विच थोड़ा वक्त लगेगा क्योंकि तमाम कुछ प्रक्रियावां ने जो नेपरे चाड़नियां ने हाले। ਕਦਮ ਦੇਖੋ ਬਹੁਤ ਵੱਡਾ ਇੱਕ ਅਸੀਂ ਕਹਿ ਸਕਦੇ ਹਾਂ ਕਿ ਇੱਕ ਫੈਸਲਾ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਲਿਆ ਗਿਆ। ਤੁਸੀਂ ਦੇਖਿਆ ਹੋਣਾ ਕਿ ਕਿੰਨਾ ਵਿਵਾਦ ਜਿਹੜਾ ਸੀਗਾ ਆਪਣੇ ਚੈਨਲ ਤੋਂ ਲੈ ਕੇ ਇਹ ਛਿੜਿਆ ਸੀਗਾ, ਸਾਰੇ ਪਾਸਿਓਂ ਹੀ SGPC ਨੂੰ ਘੇਰਿਆ ਜਾ ਰਿਹਾ ਸੀਗਾ ਕਿ SGPC ਆਪਣਾ ਚੈਨਲ ਕਿਉਂ ਨਹੀਂ ਲਾਂਚ ਕਰ ਰਹੀ ਹੈਗੀ। ਪਰ ਅੱਜ ਜਾ ਕੇ ਅਸੀਂ ਕਹਿ ਸਕਦੇ ਹਾਂ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਫੈਸਲਾ ਕੀਤਾ ਹੈਗਾ, ਅੰਤਰਿਮ ਕਮੇਟੀ ਦੀ ਜਿਹੜੀ ਬੈਠਕ ਹੈ ਉਸ ਨੇ ਫੈਸਲਾ ਕੀਤਾ ਹੈਗਾ ਕਿ ਇੱਕ ਚੈਨਲ ਜਿਹੜਾ ਉਹ ਸਥਾਪਿਤ ਕੀਤਾ ਜਾ ਰਿਹਾ ਹੈਗਾ ਸਚਖੰਡ ਸ੍ਰੀ ਹਰਿਮੰਦਰ ਸਾਹਿਬ ਅੰਮ੍ਰਿਤਸਰ। ਇਹ ਨਾਮ ਹੋਏਗਾ ਚੈਨਲ ਦਾ ਸੈਟੇਲਾਈਟ ਚੈਨਲ ਹੋਏਗਾ, ਲੇਕਿਨ ਸੈਟੇਲਾਈਟ ਚੈਨਲ ਹਾਲੇ ਜਿਹੜਾ ਉਸਦੀ ਪ੍ਰਕਿਰਿਆ ਜਿਹੜੀ ਹੈ ਕਿਉਂਕਿ ਉਸਨੂੰ ਲੈ ਕੇ ਜਿਹੜਾ ਕਈ ਮਨਜ਼ੂਰੀਆਂ ਲੈਣੀਆਂ ਹੈਗੀਆਂ ਨੇ, ਸੂਚਨਾ ਕੇਂਦਰੀ ਜਿਹੜੇ ਮੰਤਰੀ ਹੈਗੇ ਨੇ ਉਹਨਾਂ ਕੋਲ ਸਮਾਂ ਮੰਗਿਆ ਗਿਆ, ਈਮੇਲ ਭੇਜੀ ਗਈ ਹੈਗੀ ਹੈ। ਪਰ ਇਸ ਤੋਂ ਪਹਿਲਾਂ ਦੇਖੋ 23 ਤਰੀਕ ਨੂੰ ਇੱਕ ਨਿੱਜੀ ਚੈਨਲ ਦਾ ਜਿਹੜਾ ਹੈ ਉਹ ਟੈਂਡਰ ਖਤਮ ਹੋ ਰਿਹਾ ਹੈ, 23 ਜੁਲਾਈ ਮੈਂ ਗੱਲ ਕਰ ਰਿਹਾ, ਪਰ 24 ਜੁਲਾਈ ਤੋਂ ਹੀ ਯਾਨੀ ਕਿ 23 ਨੂੰ ਖਤਮ ਹੋ ਰਿਹਾ ਹੈ, ਤਾਂ 24 ਜੁਲਾਈ ਨੂੰ ਯੂਟਿਊਬ ਦੇ ਉੱਤੇ ਲਗਾਤਾਰ ਪ੍ਰਸਾਰਣ ਜਿਹੜਾ ਹੈ ਉਹ ਹੋਏਗਾ, ਸੜਕਸਾਰ ਹੋਏਗਾ, ਸਵੇਰੇ ਵੀ ਹੋਏਗਾ ਤੇ ਸ਼ਾਮ ਵੇਲੇ ਵੀ ਹੋਏਗਾ, ਜਿਸ ਤਰ੍ਹਾਂ ਹੀ ਇਹ ਸਮਾਂ ਮਿਥਿਆ ਗਿਆ ਹੈਗਾ ਉਸੇ ਤਰ੍ਹਾਂ ਹੋਏਗਾ। ਸੋ ਇਸੇ ਨੂੰ ਲੈ ਕੇ ਜਿਹੜਾ 2 ਮਹੀਨੇ ਦਾ ਸਮਾਂ ਹੋਏਗਾ ਗਗਨ, ਇਸ ਦੇ ਵਿੱਚ ਯਾਨੀ ਕਿ 2 ਮਹੀਨੇ 2-2.5 ਮਹੀਨੇ ਲੱਗ ਜਾਣਗੇ ਸ਼ੁਰੂ ਹੋਣ ਨੂੰ ਚੈਨਲ, ਹਜੇ ਲਾਂਚ ਹੋ ਜਾਏਗਾ 24 ਨੂੰ। ਇਸ ਦੇ ਨਾਲ ਹੀ ਜੋ ਸਿਆਸੀ ਰੋਟੀਆਂ ਨਾ ਸੇਕੀਆਂ ਜਾਣ ਗੁਰਬਾਣੀ ਪ੍ਰਸਾਰਣ ਨੂੰ ਲੈ ਕੇ ਐਕਟ ਦੇ ਵਿੱਚ ਸੋਧ ਵੀ ਕੀਤੀ ਗਈ ਹੈ, ਇਸ ਬਾਰੇ ਕੀ ਜਾਣਕਾਰੀ ਐਡਵੋਕੇਟ ਧਾਮੀ ਨੇ ਜੋ ਦੱਸਿਆ? ਦੇਖੋ ਗਗਨ, ਇਸ ਦੇ ਵਿੱਚ ਵੱਡੀ ਗੱਲ ਇਹ ਹੈ, ਤੁਸੀਂ ਦੇਖਿਆ ਹੋਣਾ ਕਿ ਪੰਜਾਬ ਸਰਕਾਰ ਵੱਲੋਂ ਵੀ ਇੱਕ ਆਪਣਾ ਸੋਧ ਐਕਟ ਜਿਹੜਾ ਸੀਗਾ ਉਹ 2023 ਕਹਿੰਦਾ ਗਿਆ ਸੀਗਾ, ਬਿੱਲ ਦੇ ਵਿੱਚ ਸੋਧ ਕੀਤੀ ਗਈ ਸੀਗੀ 1925 ਐਕਟ
ਦੇ ਵਿੱਚ ਇਸੇ ਨੂੰ ਲੈ ਕੇ ਕਿਤਨਾ ਕਿਤੇ ਤਾਂ ਜੋ ਉਹਨਾਂ ਨੇ ਜ਼ਰੂਰ ਦੱਸਿਆ ਹੈਗਾ ਕਿ ਐਜੂਕੇਸ਼ਨ ਨੂੰ ਆਪਣਾ ਕੰਮ ਪਤਾ ਹੈਗਾ ਤੇ ਐਜੂਕੇਸ਼ਨ ਆਪਣਾ ਕੰਮ ਕਰਨਾ ਜਾਣਦੀ ਹੈਗੀ ਹੈ ਸੋ ਇਸ ਕਰਕੇ ਤੁਸੀਂ ਆਪਣੀ ਸਿਆਸਤ ਆਪਣੇ ਕੋਲ ਰੱਖੋ ਤੇ ਅਸੀਂ ਆਪਣਾ ਕੰਮ ਜਿਹੜਾ ਲੋਕਾਂ ਦੀ ਸੇਵਾ ਦੀ ਭਲਾਈ ਦਾ ਕੰਮ ਜਿਹੜਾ ਉਹ ਕਰ ਰਹੇ ਹੈਗੇ ਆ ਪਰ ਵੱਡੇ ਪੱਧਰ ਦੇ ਉੱਤੇ ਅਸੀਂ ਦੇਖੀਏ ਗਗਨ ਨੇ ਇਹ ਇੱਕ ਬਹੁਤ ਵੱਡਾ ਫੈਸਲਾ ਸੀ ਇਸ ਨੂੰ ਕਹਿ ਸਕਦੇ ਹਾਂ ਕਿਉਂਕਿ ਦੇਖੋ ਆਪਣਾ ਚੈਨਲ ਖੋਲਣਾ ਸੀਗਾ ਤੇ ਸਾਰੇ ਪਾਸੋਂ ਹੀ ਐਸੀ ਚੀਜ਼ ਨੂੰ ਘੇਰਿਆ ਜਾ ਰਿਹਾ ਸੀਗਾ ਪਰ ਅੱਜ ਜਾ ਕੇ ਇਹ ਗੱਲ ਸਾਫ਼ ਕਰ ਦਿੱਤੀ ਹੈ ਹਰਜਿੰਦਰ ਸਿੰਘ ਧਾਮੀ ਨੇ ਕਿ 24 ਜੁਲਾਈ ਨੂੰ ਯੂਟਿਊਬ ਦੇ ਉੱਤੇ ਅਸੀਂ ਪ੍ਰਸਾਰਣ ਕਰਾਂਗੇ ਸਮਾਂ ਜਿਹੜਾ ਹੈ ਉਹ ਹੋਰ ਵਧਾਇਆ ਜਾਵੇਗਾ ਤੇ 1.5 ਤੋਂ 2 ਮਹੀਨਿਆਂ ਦੇ ਵਿੱਚ ਵਿੱਚ ਸੈਟੇਲਾਈਟ ਚੈਨਲ ਮਨਜ਼ੂਰੀਆਂ ਲੈ ਕੇ ਉਹ ਲਾਂਚ ਕੀਤਾ ਜਾਵੇਗਾ ਜਿਸ ਦੇ ਸਾਰੇ ਕਾਪੀਰਾਈਟ ਸਾਡੇ ਕੋਲ ਹੋਣਗੇ ਕਿਸੇ ਨੂੰ ਵੀ ਉਸ ਤੋਂ ਕਾਪੀ ਨਹੀਂ ਕਰਨ ਦਿੱਤਾ ਜਾਵੇਗਾ ਕਿਉਂਕਿ ਜਦੋਂ ਲੋਕ ਕਾਪੀ ਕਰਦੇ ਨੇ ਕਈ ਯੂਟਿਊਬ ਚੈਨਲ ਤਾਂ ਉੱਤੇ ਐਡ ਚਲਾਉਂਦੇ ਨੇ ਅਸੀਂ ਉਹਨਾਂ ਦੇ ਉੱਤੇ ਜਿਹਨੂੰ ਅਸੀਂ ਕਹਿ ਸਕਦੇ ਹਾਂ ਕਿ ਉਹਨਾਂ ਦੇ ਉੱਤੇ ਮਾਮਲੇ ਵੀ ਦਰਜ ਕਰਾਵਾਂਗੇ FIR ਦਰਜ ਕਰਾਵਾਂਗੇ ਜਿਹੜਾ ਕੋਈ ਇਸ ਤਰ੍ਹਾਂ ਸਿੱਖਾਂ ਦੇ ਮਨਾਂ ਨੂੰ ਫੇਸ ਜਿਹੜਾ ਪਹੁੰਚਾਏਗਾ ਜਾਂ ਜਿਹੜਾ ਕੋਈ ਅਜਿਹਾ ਕੋਈ ਆਪਣੀਆਂ ਐਪਸ ਚਲਾਏਗਾ ਤਾਂ ਅਸੀਂ ਉਸ ਤੇ ਵੀ ਜ਼ਰੂਰ ਕਾਰਵਾਈ ਕਰਾਂਗੇ ਇਸੇ ਤਰ੍ਹਾਂ ਕਦਨ 12 ਲੱਖ ਰੁਪਏ ਦੇ ਵਿੱਚ ਇੱਕ ਦਿੱਲੀ ਦੀ ਕੰਪਨੀ ਹੈ ਜਿਸ ਨੂੰ ਇਹ ਕਿਰਾਏ ਤੇ 3 ਮਹੀਨੇ ਵਾਸਤੇ ਰੱਖਿਆ ਗਿਆ ਯਾਨੀ ਕਿ ਉਹ 4 ਕੈਮਰੇ ਲਗਾਉਣਗੇ ਨਾਲ ਉਹ ਆਪਣਾ ਚੈਨਲ ਲਵਾਉਣ ਸੰਬੰਧੀ ਇਹ ਦੱਸ ਦਿਓ ਕਿ ਹਾਲਾਂਕਿ ਯੂਟਿਊਬਰਸ ਦਾ ਵੀ ਸਹਿਯੋਗ ਜੋ ਹੈ ਐਡਵੋਕੇਟ ਧਾਮੀ ਦੇ ਵੱਲੋਂ ਜਿਸ ਤਰ੍ਹਾਂ ਕਿ ਜਾਣਕਾਰੀ ਦਿੱਤੀ ਗਈ ਹੈ ਕਿ ਯੂਟਿਊਬਰਸ ਦਾ ਸਹਿਯੋਗ ਵੀ ਮੰਗਿਆ ਗਿਆ ਲੇਕਿਨ ਕਿਸੇ ਵੀ ਸੰਸਥਾ ਨੂੰ ਚੈਨਲ ਸ਼ੁਰੂ ਕਰਨ ਦੇ ਲਈ ਲਾਇਸੈਂਸ ਜ਼ਰੂਰੀ ਹੁੰਦਾ ਹੈ ਔਰ ਲਾਇਸੈਂਸ ਮਿਲਣ ਦੇ ਵਿੱਚ ਬਹੁਤ ਅੜਚਨਾ ਹੁੰਦੀਆਂ ਨੇ ਆਸਾਨ ਨਹੀਂ ਹੁੰਦਾ ਕਿ ਮੰਨਿਆ ਜਾ ਸਕਦਾ ਇੱਕ ਵੱਡੀ ਅੜਚਨ ਹੋ ਸਕਦੀ ਹੈ ਇੱਕ ਵੱਡੀ ਚੁਣੌਤੀ ਹੈ ਹਲੇ ਸਾਹਮਣੇ ਖੜੀ ਹੋਈ ਦੇਖੋ ਗਗਨ ਇਹੀ ਗੱਲ ਹੈਗੀ ਆ ਦੇਖੋ ਇਹੀ ਹਰਜਿੰਦਰ ਸਿੰਘ ਸਾਡੇ ਵੱਲੋਂ ਇਹੀ ਸਵਾਲ ਪੁੱਛਿਆ ਗਿਆ ਸੀਗਾ ਤੇ ਹਰਜਿੰਦਰ ਸਿੰਘ ਧਾਮੀ ਦਾ ਇਹੀ ਕਹਿਣਾ ਸੀਗਾ ਕਿ ਇਹੀ ਸਾਰੇ ਲੋਕ ਚਾਹੇ ਅਸੀਂ ਬੀਜੇਪੀ ਦੀ ਗੱਲ ਕਰ ਲਈਏ ਚਾਹੇ ਅਸੀਂ ਕਾਂਗਰਸ ਦੀ ਗੱਲ ਕਰ ਲਈਏ ਚਾਹੇ ਅਸੀਂ ਆਮ ਆਦਮੀ ਪਾਰਟੀ ਦੀ ਗੱਲ ਕਰ ਲਈਏ ਚਾਹੇ ਅਸੀਂ ਜਿੰਨਾ ਸਿਆਸੀ ਲੀਡਰਾਂ ਦੀ ਗੱਲ ਕਰ ਲਈਏ ਉਹ ਕਹਿੰਦੇ ਕਿ ਅਸੀਂ ਹੁਣ ਸਹਿਯੋਗ ਇਹਨਾਂ ਦਾ ਮੰਗਾਂਗੇ ਕਿ ਤੁਸੀਂ ਸਾਨੂੰ ਲਾਇਸੈਂਸ ਲੈ ਕੇ ਦਿਓ ਅਸੀਂ ਅਪਲਾਈ ਕੀਤਾ ਹੈਗਾ ਤੁਸੀਂ ਕਹਿੰਦੇ ਸੀਗੇ ਕਿ ਤੁਸੀਂ ਆਪਣਾ ਚੈਨਲ ਚਲਾਓ ਅਸੀਂ ਤਾਂ ਈਮੇਲ ਵੀ ਕਰ ਦਿੱਤੀ ਹੈ ਸਾਰਾ ਕੁਝ ਕਰ ਦਿੱਤਾ ਹੈ ਅਸੀਂ ਸਮਾਂ ਵੀ ਮੰਗ ਲਿਆ ਹੁਣ ਇਹਨਾਂ ਲੀਡਰਾਂ ਦਾ ਸਹਿਯੋਗ ਮੰਗਿਆ ਜਾਵੇਗਾ ਕਿ ਤੁਸੀਂ ਜਾ ਕੇ ਸਾਨੂੰ ਸਮਾਂ ਲੈ ਕੇ ਦਿਓ ਜੇ ਸਾਨੂੰ ਸਮਾਂ ਨਹੀਂ ਮਿਲਦਾ ਜੇ ਸਾਨੂੰ ਲਾਇਸੈਂਸ ਨਹੀਂ ਮਿਲਦਾ ਜਾਂ ਸਾਨੂੰ ਜਿਹੜਾ ਕੋਈ ਅੜਚਨ ਪੈਦਾ ਹੁੰਦੀ ਹੈ ਤਾਂ ਇਹਨਾਂ ਲੀਡਰਾਂ ਦਾ ਮੀਡੀਆ ਦੇ ਅੱਗੇ ਆ ਕੇ ਦੱਸਿਆ ਜਾਵੇ ਫਿਰ ਕੀ ਆਪਸ਼ਨ ਰਹੇਗਾ SGPC ਦੇ ਕੋਲ ਮੰਨ ਲਓ ਕਿ ਅੜਚਨਾ ਅਗਰ ਖਤਮ ਹੋ ਜਾਂਦੀਆਂ ਨੇ ਬੜਾ ਸਮੂਥਲੀ ਸਭ ਕੁਝ ਹੋ ਜਾਂਦਾ ਹੈ ਦੈਟਸ ਮਚ ਬੈਟਰ ਲੇਕਿਨ ਅਗਰ ਚੈਨਲ ਚੱਲਦਾ ਹੁੰਦਾ ਨਹੀਂ ਹੁੰਦਾ ਕਿਉਂਕਿ ਬਹੁਤ ਆਸਾਨ ਨਹੀਂ ਹੁੰਦਾ ਕਿਸੇ ਵੀ ਸੰਸਥਾ ਨੂੰ ਚੈਨਲ ਸ਼ੁਰੂ ਕਰਨਾ ਕੋਈ ਚੱਲਦਾ ਚੈਨਲ ਖਰੀਦਣ ਦੇ ਲਈ ਕਈ ਤਰ੍ਹਾਂ ਦੀਆਂ ਮੁਸ਼ਕਲਾਂ ਵੀ ਆਉਂਦੀਆਂ ਨੇ ਔਰ ਅਜਿਹੇ ਦੇ ਵਿੱਚ ਕੀ ਲੱਗਦਾ ਹੈ ਕਿ ਜਿਹੜੇ ਨਿੱਜੀ ਚੈਨਲ ਦੇ ਕੋਲ ਟੈਂਡਰ ਹੈ ਉਸਨੂੰ ਐਕਸਟੈਂਡ ਕੀਤਾ ਜਾ ਸਕਦਾ ਹੈ ਅਗਰ ਕੋਈ ਦਿੱਕਤ ਆਉਂਦੀ ਹੈ ਅਗਰ ਤਾਂ ਪ੍ਰਕਿਰਿਆਵਾਂ ਬਹੁਤ ਨਾਰਮਲੀ ਹੋ ਜਾਂਦੀਆਂ ਨੇ ਫਿਰ ਠੀਕ ਹੈ ਯੂਟਿਊਬ ਚੈਨਲ ਜੋ ਹੈ SGPC ਖੋਲ੍ਹ ਸਕਦੀ ਹੈ ਲੇਕਿਨ ਕਿਸੇ ਵੀ ਤਰ੍ਹਾਂ ਦੀ ਅਗਰ ਇਫਟ ਹੁੰਦੀ ਹੈ ਕੀ ਲੱਗਦਾ ਹੈ ਇਸ ਤਰ੍ਹਾਂ ਦੀਆਂ ਸੰਭਾਵਨਾਵਾਂ ਨੇ ਕਿ ਉਸੇ ਚੈਨਲ ਦਾ ਜੋ ਟੈਂਡਰ ਹੈ ਜਾਂ ਉਸੇ ਨੂੰ ਹਜੇ ਹੋਰ ਐਕਸਟੈਂਡ ਕੀਤਾ ਜਾ ਸਕਦਾ ਹੈ ਦੇਖੋ ਗਗਨ ਇਹ ਸਵਾਲ ਜਿਹੜਾ ਸੀਗਾ ਸਾਡੇ ਵੱਲੋਂ ਪੁੱਛਿਆ ਗਿਆ ਸੀਗਾ ਕਿ ਆਖਿਰਕਾਰ ਜਿਹੜਾ 2-2.5 ਮਹੀਨੇ ਦਾ ਸਮਾਂ ਤੁਹਾਡੇ ਕੋਲ ਹੈਗਾ ਸੈਟੇਲਾਈਟ ਚੈਨਲ ਦਾ ਕਿ ਉਸ ਦੇ ਵਿੱਚ ਵੀ ਉਹ ਨਿੱਜੀ ਚੈਨਲ ਆਪਣੀ ਜਿਹੜੀ ਹੈ ਸਹਾਇਤਾ ਦੇਵੇਗਾ ਪਰ ਨਹੀਂ ਇਹ ਗੱਲ ਬਿਲਕੁਲ ਸਾਫ਼ ਕਰ ਦਿੱਤੀ ਹੈ ਧਾਮੀ ਸਾਹਿਬ ਨੇ ਤਾਂ ਉਹਨਾਂ ਨੇ ਕਹਿ ਦਿੱਤਾ ਹੈ ਕਿ 23 ਜੁਲਾਈ ਯਾਨੀ ਕਿ 23 ਜੁਲਾਈ ਨੂੰ ਹੀ ਟੈਂਡਰ ਉਹਨਾਂ ਦਾ ਖਤਮ ਹੋਏਗਾ ਤੇ ਉਸ ਤੋਂ ਬਾਅਦ ਹੀ ਉਹਨਾਂ ਦਾ ਬੋਰੀ ਬਿਸਤਰਾ ਜਿਹੜਾ ਉਹ ਫੋਲ ਕਰ ਦਿੱਤਾ ਜਾਵੇਗਾ ਤੇ 24 ਜੁਲਾਈ ਨੂੰ ਅਸੀਂ ਕਹਿ ਸਕਦੇ ਹਾਂ ਕਿ ਅਸੀਂ ਆਪਣਾ ਚੈਨਲ ਯੂਟਿਊਬ ਚੈਨਲ ਜਿਹੜਾ ਹੈ ਸੜਕ ਸਾਰ ਜਿਹੜਾ ਹੈ ਉਹ ਸਾਡਾ ਚੈਨਲ ਜਿਹੜਾ ਹੈ ਉਹ ਪ੍ਰਸਾਰਣ ਦਿਖਾਏਗਾ ਯੂਟਿਊਬ ਦੇ ਉੱਤੇ ਤੇ ਇੰਨੇ ਸਮੇਂ ਦੇ ਵਿੱਚ ਵਿੱਚ ਜਿਹੜੀ ਪ੍ਰਕਿਰਿਆ ਹੈਗੀ ਆ ਉਹ ਅਸੀਂ ਲਗਾਤਾਰ ਅਸੀਂ ਇਸ ਤੇ ਕੰਮ ਕਰ ਰਹੇ ਹੈਗੇ ਹਾਂ ਤੇ ਲਾਇਸੈਂਸ ਦਾ ਅਸੀਂ ਅਪਲਾਈ ਵੀ ਕਰ ਦਿੱਤਾ ਹੈ ਯਾਨੀ ਕਿ ਸਮਾਂ ਮੰਗਿਆ ਹੈਗਾ ਤਾਂ ਅਸੀਂ ਆਸ ਕਰਦੇ ਹਾਂ ਕਿ ਜਿਹੜੇ ਕੇਂਦਰੀ ਮੰਤਰੀ ਹੈਗੇ ਨੇ ਜਾਂ ਕੇਂਦਰੀ ਸੂਚਨਾ ਪ੍ਰਸਾਰ ਮੰਤਰਾਲਾ ਹੈਗਾ ਉਹ ਸਾਡੀ ਗੱਲ ਜ਼ਰੂਰ ਸੁਣੇਗਾ ਤੇ ਸਾਨੂੰ ਲਾਇਸੈਂਸ ਬਿਲਕੁਲ ਹੁਣ ਇਹ ਕੇਂਦਰੀ ਮੰਤਰਾਲੇ ਤੇ ਡਿਪੈਂਡ ਕਰਦਾ ਹੈ ਕਿ ਕਿੰਨਾ ਸਹਿਯੋਗ ਮਿਲਦਾ ਹੈ ਔਰ ਕਿੰਨੀ ਜਲਦੀ ਸਾਰੀਆਂ ਚੀਜ਼ਾਂ ਪ੍ਰੋਸੈਸ ਦੇ ਵਿੱਚ ਆਉਂਦੀਆਂ ਨੇ ਬਹੁਤ ਬਹੁਤ ਸ਼ੁਕਰੀਆ ਪਰਮ ਫਿਲਹਾਲ ਤੱਕ ਦੀ ਜਾਣਕਾਰੀ ਦੇ ਲਈ